Assalamu alaikum ji, main tawada apna host Baba ji, Save Historical Places of Pakistan, Save Gurdwaras and Pakistan. Khalsa Raj Footsteps in Pakistan. Khalsa Raj Footstep leke main aaya ma pind Mandhiyala de andar Kulla Mandhiyala ethe da ek sitara chamkya ਜਿਵੇਂ ਤੁਸੀਂ ਸਾਰੇ ਜਾਣਦੇ ਹੋ ਪੰਜਾਬੀ ਜਿੰਨੇ ਵੀ ਲੋਕ ਪੰਜਾਬੀ ਬੋਲਣ ਵਾਲੇ ਨੇ ਪੰਜਾਬੀ ਸਮਝਣ ਵਾਲੇ ਨੇ ਅਖੰਡ ਪੰਜਾਬ ਵਾਲੇ ਨੇ ਚਾਹੇ ਈਸਟ ਪੰਜਾਬ ਵਾਲੇ ਨੇ ਚਾਹੇ ਵੈਸਟ ਪੰਜਾਬ ਵਾਲੇ ਨੇ ਇੱਕ ਸਤਾਰਾ ਜਿਹੜਾ ਕਿ ਚਮਕਿਆ ਅਤੇ ਉਹ ਕਹਿਲਾਇਆ ਗੁਰਪ੍ਰੀਤ ਸਿੰਘ ਘੁੱਗੀ ਗੁਰਪ੍ਰੀਤ ਸਿੰਘ ਘੁੱਗੀ ਦੇ ਅੱਜ ਮੈਂ ਫੋਰ ਫਾਦਰਸ ਦੇ ਫੁੱਟਸਟੈਪਸ ਲੱਭਦਾ ਹੋਇਆ ਜਿਹੜਾ ਮੈਂ ਅੱਜ ਇੱਥੇ ਪਹੁੰਚਿਆ ਵਾਂ ਇਹਨਾਂ ਦੇ ਕਜ਼ਨ ਨੇ ਜੁਗਜੀਤ ਪਾਲ ਸਿੰਘ ਸੰਧੂ ਉਹਨਾਂ ਦੇ ਫੋਰ ਫਾਦਰਸ ਦੀ ਹਵੇਲੀ ਜਿਹੜੀ ਸੀ ਮੈਂ ਪਿੰਡ ਮੁਜਾਹਿਦ ਦੇ ਵਿੱਚ ਲੱਭਣ ਵਾਸਤੇ ਆਇਆ ਸੀ ਪਿੰਡ ਮੁਜਾਹਿਦ ਦੇ ਵਿੱਚ ਜਦੋਂ ਮੈਂ ਆਇਆ ਵਾਂ ਅਤੇ ਉੱਥੇ ਮੈਂ ਜਦੋਂ ਆਉਣਾ ਸੀ ਅਤੇ ਬੋਬੀ ਜ਼ਰਾ ਕਰੀਬ ਰਹੋਗੇ ਜਦੋਂ ਉੱਥੇ ਮੈਂ ਆਉਣਾ ਸੀ ਅਤੇ ਮੈਨੂੰ ਪਹਿਲੇ ਹੀ ਜੁਗਜੀਤ ਵੀਰ ਜੀ ਨੇ ਦੱਸ ਦਿੱਤਾ ਕਿ ਗੁਰਪ੍ਰੀਤ ਸਿੰਘ ਘੁੱਗੀ ਦਾ ਪਿੰਡ ਵੀ ਜਿਹੜਾ ਉਹ ਬਿਲਕੁਲ ਰਾਊਂਡ ਅਬਾਊਟ 2 ਕਿਲੋਮੀਟਰ ਦੇ ਡਾਇਆਮੀਟਰ ਦੇ ਅੰਦਰ ਹੈ ਅਤੇ ਵੈਸੇ ਤਾਂ ਮੇਰਾ ਹਸੀਨੇ ਖੁੱਲਦੀ ਗੁਰਪ੍ਰੀਤ ਸਿੰਘ ਘੁੱਗੀ ਦਾ ਨਾਮ ਲੈ ਕੇ ਕਿਉਂਕਿ ਉਹ ਸਾਰੀ ਜ਼ਿੰਦਗੀ ਹੋ ਗਈ ਹੈ ਲੋਕਾਂ ਨੂੰ ਹਸਾਉਂਦੇ ਜਾ ਰਹੇ ਨੇ ਤਾਂ ਮੈਨੂੰ ਉਹਨਾਂ ਦਾ ਨਾਮ ਲੈ ਕੇ ਬੜੀ ਹੱਸੀ ਆ ਰਹੀ ਹੈ ਮੈਂ ਇਸ ਵੇਲੇ ਜਿਸ ਘਰ ਦੇ ਕੋਲ ਖਲੋਤਾ ਹੋਇਆ ਵਾਂ ਇਹ ਇਹਨਾਂ ਦੇ ਤਾਇਆ ਜੀ ਦਾ ਘਰ ਹੈ ਸਰਦਾਰ ਗੁਰਮਾਨ ਸਿੰਘ ਦਾ ਘਰ ਹੈ ਅਤੇ ਮੈਂ ਤੁਹਾਨੂੰ ਆਹ ਉਹਨਾਂ ਦੀ ਹਵੇਲੀ ਹੈ ਲੈ ਜਾਂਦਾ ਮੈਂ ਫਰੰਟਲ ਵਿਊ ਤੁਹਾਨੂੰ ਮੈਂ ਦਿਖਾ ਦੇਣਾ ਵਾਂ ਕਿਉਂਕਿ ਉਸ ਵੇਲੇ ਇਸ ਵੇਲੇ ਉੱਥੇ ਰੈਜੀਡੈਂਸ ਹੋਣ ਬਾਹਰੋਂ ਕਿ ਮੈਂ ਅੰਦਰੋਂ ਤਾਂ ਨਹੀਂ ਦਿਖਾ ਪਾਵਾਂਗਾ ਲੇਕਿਨ ਹਵੇਲੀ ਦਾ ਬਾਹਰੋਂ ਮੈਂ ਗੇਟ ਦਿਖਾ ਦੇਣਾ ਕਿ ਸਰਦਾਰ ਗੁਰਮਾਨ ਸਿੰਘ ਦੀ ਹਵੇਲੀ ਜਿਹੜੀ ਸੀ ਉਹ ਕਿਹੜੀ ਸੀ ਗੁਰਪ੍ਰੀਤ ਸਿੰਘ ਘੁੱਗੀ ਦੇ ਤਾਇਆ ਜੀ ਦਾ ਘਰ ਹੈ ਕੁੰਡਾ ਮੰਡਿਆਲਾ ਵਿੱਚ ਮੈਂ ਆਇਆ ਹੋਇਆ ਵਾਂ ਔਰ ਇਸ ਵੇਲੇ ਡਿਸਟ੍ਰਿਕਟ ਨਾਰੋਵਾਲ ਦੇ 'ਚ ਆਉਂਦਾ ਹੈ ਕਦੀ ਇਹ ਜਗ੍ਹਾ ਜਿਹੜੀ ਸੀ ਇਹ ਆਉਂਦੀ ਸੀ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਅਤੇ ਗੁਰਦਾਸਪੁਰ ਤੋਂ ਫਿਰ ਡਿਸਟ੍ਰਿਕਟ ਸਿਆਲਕੋਟ ਦੇ 'ਚ ਆ ਗਈ ਫਿਰ ਡਿਸਟ੍ਰਿਕਟ ਨਾਰੋਵਾਲ ਬਣ ਗਿਆ ਅਤੇ ਹੁਣ ਅਗਰ ਤੁਸੀਂ ਲਾਹੌਰ ਤੋਂ ਅਗਰ ਨਾਰੋਵਾਲ ਆਉਂਦੇ ਹੋ ਤਾਂ ਰਸਤੇ ਦੇ ਵਿੱਚ ਆਉਂਦਾ ਰਈਆ ਖਾਸ ਰਈਆ ਖਾਸ ਤੋਂ ਤਕਰੀਬਨ ਕੋਈ 8 KM ਦੇ ਫਾਸਲੇ 'ਤੇ ਜਾਂ 3.5 ਕੁ ਦੇ ਫਾਸਲੇ 'ਤੇ ਅਗਰ ਤੁਸੀਂ ਆਓ ਤਾਂ ਤੁਹਾਨੂੰ ਅੱਗੇ ਜਿਹੜਾ ਇਹ ਵਿਲੇਜ ਮਿਲੇਗਾ ਇਹ ਉਹ ਸ਼ਾਕਾਰ ਹੈ ਇਹ ਉਹ ਪੁਰਾਣੀ ਹਵੇਲੀ ਜਿਹੜੀ ਖਾਲਸਾ ਰਾਜ ਫੁੱਟਸਟੈਪਸ ਦੇ ਵਿੱਚ ਜਿਹੜੀ ਹੈ ਇੱਕ ਅਹਿਮੀਅਤ ਰੱਖਦੀ ਹੈ ਇਹ ਉਹ ਹਵੇਲੀ ਦਾ ਮੇਨ ਦਰਵਾਜ਼ਾ ਹੈ ਜਿਹੜਾ ਕਿ ਮੈਂ ਤੁਹਾਨੂੰ ਦੱਸਾਂ ਸਰਦਾਰ ਗੁਰਮਾਨ ਸਿੰਘ ਦੀ ਹਵੇਲੀ ਗੁਰਪ੍ਰੀਤ ਸਿੰਘ ਘੁੱਗੀ ਜੀ ਦੀ ਤਾਇਆ ਜੀ ਦਾ ਘਰ ਹੈ ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ ਤੁਸੀਂ ਵੇਖ ਰਹੇ ਹੋ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ ਸੇਵ ਹਿਸਟੋਰੀਕਲ ਪਲੇਸਿਸ ਆਫ ਆ ਪਾਕਿਸਤਾਨ ਇਹ ਤਾਂ ਬੋਬੀ ਜੀ ਦਿਖਾਓ ਜੋ ਹਵੇਲੀ ਜ਼ਿਕਰ ਕਰ ਰਿਹਾ ਸੀ ਗੁਰਪ੍ਰੀਤ ਸਿੰਘ ਘੁੱਗੀ ਗੁਰਪ੍ਰੀਤ ਸਿੰਘ ਘੁੱਗੀ ਦੇ ਫੋਰ ਫਾਦਰਸ ਜਿਹੜੇ ਨੇ ਉਹ 1947 ਦੇ ਵਿੱਚ ਇਹ ਘਰ ਬਾਰ ਸਭ ਕੁਝ ਛੱਡ ਕੇ ਜਿਹੜਾ ਸੀ ਈਸਟ ਪੰਜਾਬ ਨੂੰ ਚਲੇ ਗਏ ਸਨ ਅਤੇ ਅੱਜ ਮੇਰੇ ਜਿਹੜੇ ਦੋਸਤ ਨੇ ਜੁਗਜੀਤ ਸਿੰਘ ਜੁਗਜੀਤ ਪਾਲ ਸਿੰਘ ਸੰਧੂ ਉਹਨਾਂ ਦੇ ਫੋਰ ਫਾਦਰਸ ਦੇ ਫੁੱਟਸਟੈਪਸ ਲੱਭਣ ਵਾਸਤੇ ਆਇਆ ਸੀ ਜਿਹੜੇ ਕਿ ਇਹਨਾਂ ਦੇ ਫਸਟ ਕਜ਼ਨ ਨੇ ਅਤੇ ਮੈਂ ਇੱਥੇ ਪਹੁੰਚ ਗਿਆ ਔਰ ਗੁਰਪ੍ਰੀਤ ਸਿੰਘ ਜੀ ਨੂੰ ਮੈਂ ਇੱਕ ਦਿਨ ਲਿਖਿਆ ਵੀ ਸੀ ਕਿ ਮੈਂ ਤੁਹਾਡੇ ਪਿੰਡ ਜਾਵਾਂਗਾ ਲੇਕਿਨ ਉਹਨਾਂ ਦਾ ਰਿਸਪੋਂਸ ਕੋਈ ਨਹੀਂ ਸੀ ਆਇਆ ਤੁਸੀਂ ਦੇਖ ਰਹੇ ਹੋ ਹਵੇਲੀ ਜਿਹੜੀ ਹੈ ਗੁਰਪ੍ਰੀਤ ਸਿੰਘ ਘੁੱਗੀ ਜੀ ਦੇ ਫੋਰ ਫਾਦਰਸ ਦੀ ਇਹਨਾਂ ਦੇ ਤਾਇਆ ਜੀ ਦਾ ਨਾਮ ਸੀ ਗੁਰਮਾਨ ਸਿੰਘ ਸੋਹਣੇ ਫੁੱਲ ਬੂਟੇ ਬਣੇ ਹੋਏ ਆ ਅੱਜ ਵੀ ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ ਔਰ ਤੁਸੀਂ ਦੇਖ ਰਹੇ ਹੋ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ ਅੱਜ ਦੀ ਮੇਰੀ ਇਹ ਸ਼ਾਮ ਖਾਲਸਾ ਪੰਥ ਦੇ ਨਾਮ ਉਹ ਲੋਕਾਂ ਦੇ ਨਾਮ ਜਿਹੜੇ ਕਿ ਮੰਡਿਆਲੇ ਨੂੰ ਛੱਡ ਕੇ ਈਸਟ ਪੰਜਾਬ 'ਚ ਜਾ ਵਸੇ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ ਔਰ ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ